ਹੈਲੋ ਦੋਸਤੋ, ਸਵਾਗਤ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤਾਂ ਅੱਜ ਤੁਹਾਨੂੰ ਆਪਾਂ ਇੱਕ ਨਵੀਂ ਚੀਜ਼ ਦਿਖਾਵਾਂਗੇ। ਆਪਾਂ ਬਣਵਾ ਕੇ ਲਿਆਏ ਹਾਂ। ਤਾਂ ਆਪਾਂ ਪਹਿਲਾਂ ਵਲੌਗ ਸਟਾਰਟ ਨਹੀਂ ਕੀਤਾ ਸੀਗਾ, ਉੱਥੇ ਬਣਾਈ ਉਹ ਕਲਿੱਪ ਲਾਵਾਂਗੇ ਵਿੱਚ ਆਪਾਂ। ਤਾਂ ਸੋ ਤੁਹਾਨੂੰ ਵਿਖਾਉਂਦੇ ਹਾਂ। ਫਿਰ ਆਪਾਂ ਟਰੈਕਟਰ 'ਤੇ ਲਾਉਣ ਵਾਲੀ ਆ ਚੀਜ਼, ਆਪਾਂ ਤੁਹਾਨੂੰ ਟਰੈਕਟਰ ਹੀ ਵਿਖਾ ਦਿੰਦੇ ਹਾਂ। ਪਹਿਲਾਂ ਆਪਣਾ ਟਰੈਕਟਰ ਸਲੈਂਸਰ ਆਪਣੇ ਜਾਲੀ ਵਾਲਾ ਲੱਗਿਆ ਵਾ, ਤੇ ਇਹਦੇ ਆਪਾਂ ਵਿੱਚ ਲਾਵਾਂਗੇ। ਠੀਕ ਹੈ, ਤਾਂ ਤੁਹਾਨੂੰ ਹੁਣ ਵਿਖਾਉਂਦੇ ਹਾਂ ਅੱਗੇ। ਕੱਲ ਆਪਾਂ ਇੱਕ ਹੋਰ ਨਵਾਂ ਕੱਲ ਲਾਇਆ ਸੀ, ਜੁਗਾੜ ਲਾਇਆ ਸੀ ਕੱਲ ਇੱਕ ਤਾਂ ਉਹ ਚੱਲਿਆ ਨਹੀਂ ਵਧੀਆ। ਇਹ ਤਾਂ ਦੇਸੀ ਜਿਹਾ ਸੀਗਾ। ਅੱਜ ਆਪਾਂ ਬਣਵਾ ਕੇ ਲਿਆਏ ਇੱਕ ਨਵਾਂ ਹੋਰ, ਉਹ ਤੁਹਾਨੂੰ ਵਿਖਾਉਂਦੇ ਹਾਂ ਅੱਗੇ ਕੱਢ ਕੇ। ਹੁਣ ਆਪਾਂ ਸਲੈਂਸਰ ਨੂੰ ਖੋਲਦੇ ਹਾਂ ਇੱਥੋਂ, ਫਿਰ ਤੁਹਾਨੂੰ ਵਿਖਾਵਾਂਗੇ ਵਿੱਚ ਲਾ ਕੇ। ਖੋਲ ਲਈਏ ਇੱਕ ਵਾਰੀ ਆਪਾਂ ਇਹਨੂੰ। ਆਪਾਂ ਵੈਸੇ ਬਣਵਾ ਕੇ ਤਾਂ ਲਿਆਏ ਸੀਗੇ, ਇੱਕ ਮਿੰਟ ਤੁਹਾਨੂੰ ਵਿਖਾਉਂਦੇ ਹਾਂ। ਖੋਲ ਲਈਏ ਇਹਨੂੰ, ਖੋਲ ਕੇ ਵਿਖਾਵਾਂਗੇ ਤੁਹਾਨੂੰ। ਆਪਾਂ ਆਹ ਬਣਾ ਕੇ ਲਿਆਏ ਸੀਗੇ ਦੀ ਟਰਬੋ ਸਾਊਂਡ ਵਾਲੀ। ਇਹ ਤੁਹਾਨੂੰ ਇਹਦੇ ਵਿੱਚ ਲਾ ਕੇ ਫਿਰ ਵਿਖਾਉਂਦੇ ਹਾਂ ਵੀ ਕੀ ਕੁਛ ਆਵਾਜ਼ ਬਣਦੀ ਹੈ ਇਹਦੀ। ਤਾਂ ਆਪਾਂ ਇੱਕ ਵਾਰੀ ਇਹਨੂੰ ਖੋਲ ਲਈਏ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਤਾਂ ਆਪਾਂ ਸਲੈਂਸਰ ਲਾ ਤਾ ਹੁਣ ਇਹਦਾ। ਹੁਣ ਆਪਾਂ ਇਹਨੂੰ ਕਰਦੇ ਹਾਂ ਸਟਾਰਟ ਕਰਦੇ ਹਾਂ ਆਪਾਂ ਇਹਨੂੰ ਹੁਣ। ਆਵਾਜ਼ ਇੱਕ ਤਾਂ ਬਾਹਰ ਹੀ ਕਰਦਾ ਹੈ। ਇਸ ਤਰ੍ਹਾਂ ਲੱਗ ਜੂਗੀ ਇਹ, ਸ਼ਾਇਦ ਤੁਹਾਨੂੰ ਵੀਡੀਓ 'ਚ ਆਵਾਜ਼ ਸੁਣਦੀ ਹੋਵੇ ਇਹਦੀ। ਜਿਹੜਾ ਤੁਹਾਨੂੰ ਆਪਾਂ ਦਿਖਾਇਆ ਸੀਗਾ ਪਾਈਪਲਾਈਨ ਦਾ ਕੰਮ ਚੱਲੀ ਜਾਂਦਾ ਸੀਗਾ, ਤਾਂ ਆਪਾਂ ਉੱਥੇ ਐਮਸੀਲ PVC ਹੈ PVC ਇਹ ਘੱਟ ਗਈ ਸੀ, ਫਿਰ ਆਪਾਂ ਹੋਰ ਲਿਆਂਦੀ ਹੈ। ਤੇ ਹੁਣ ਇੱਥੇ ਲਾਉਣੀ ਹੈ। ਇਹ ਕੀ ਖਰਾਬ ਹੋ ਗਈ ਸੀਗੀ, ਹੁਣ ਦੁਬਾਰਾ ਲਾਉਣ ਲੱਗੇ ਆ। ਵਿੱਚ ਗਾਲਾਂ ਵੀ ਨਿਕਲ ਜਾਂਦੀਆਂ ਮੇਰੇ ਸਾਲੇ ਨੂੰ ਜਾਣ ਦੇ ਅੰਦਰ। ਤਾਂ ਹੁਣ ਆਪਾਂ ਚੱਲੇ ਆ, ਖਾਦ ਪਾਉਣੀ ਹੈ। ਲਾਈਟ ਆਉਣ ਵਾਲੀ ਮੋਟਰਾਂ ਨਾਲ ਲਾਉਣਾ ਪਾਣੀ। ਤੁਹਾਨੂੰ ਦਿਖਾਉਂਦੇ ਇੱਥੇ ਕੰਮ ਚੱਲੀ ਜਾਂਦਾ ਥੋੜਾ ਜਿਹਾ। ਤੇ ਕਿੰਨੇ ਘੰਟੇ ਖਾਦ ਪਾਉਣੀ ਸਹੀ ਬੋਲ। ਇੱਕ ਤਾਂ ਯਾਰ ਇਹ ਲੈਂਗੁਏਜ ਇਹਨਾਂ ਦੀ ਹੋ ਰਹੀ ਹੈ। 2 ਗੱਟੇ ਆਪਾਂ ਖਾਦ ਪਾਉਂਦੇ ਹਾਂ, ਤੇ ਆਪਾਂ ਲੈ ਕੇ ਜਾਵਾਂਗੇ ਮੋਟਰਸਾਈਕਲ ਦਾ, ਲੈ ਕੇ ਜਾਵਾਂਗੇ ਆਪਾਂ, ਤੁਹਾਨੂੰ ਵਿਖਾਵਾਂਗੇ ਅੱਗੇ। ਠੀਕ ਹੈ, ਆ ਗਏ ਸੀ ਆਪਾਂ ਘਰੇ। ਤੇ ਇਹ ਕਹਿੰਦਾ ਪਹਿਲਾਂ ਮੈਂ ਪਾਣੀ ਪੀਣਾ ਹੈ। ਤਾਂ ਆਹ ਦੇਖੋ ਆਪਣਾ ਨਲਕਾ ਐਂ ਲਾਇਆ ਹੋਇਆ ਡਿੱਗੀ ਤੇ। ਇਹ ਕਹਿੰਦਾ ਪਾਣੀ ਪੂਣੀ ਪੀ ਲਈਏ, ਫਿਰ ਚੱਲਦੇ ਹਾਂ ਆਪਾਂ। ਤੇ ਆਪਾਂ ਚੱਲਦੇ ਹਾਂ ਕਿਹੜਾ ਮੋਟਰਸਾਈਕਲ ਦੇ ਕੋਲੇ। ਫਿਰ ਆਪਾਂ ਲੱਦਾਂਗੇ ਖਾਦ ਉੱਤੇ, ਯੂਰੀਆ 2 ਗੱਟੇ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਕੀ ਕੁਛ ਪ੍ਰੋਸੈਸ ਹੁੰਦੀ ਹੈ। ਲਿਆਂਦੀ ਸੀ ਆਪਾਂ ਖਾਦ ਇੱਥੇ 2 ਗੱਟੇ। ਤੇ ਹੁਣ ਆਪਾਂ ਇਹਨਾਂ ਨੂੰ ਆ ਗਿਆ ਬੰਦਾ ਆਪਣਾ ਸਿੱਟਣ ਵਾਲਾ, ਚੱਕ ਕੇ ਪਰਲੇ ਵੱਲ ਸਿੱਟਣੇ। ਇੱਧਰ ਲਾਉਣਾ ਪਾਣੀ ਆਪਾਂ ਇਸ ਕਣਕ ਨੂੰ। ਚੱਲ ਇੱਥੇ ਸਿੱਟ ਦੇ, ਉੱਥੇ ਕੀ ਹੈ, ਇੱਥੇ ਸਿੱਟ ਦੇ। ਗੱਟਾ ਲਿਆਂਦਾ
ਦੂਜਾ ਗੱਟਾ ਵੀ ਆਪਾਂ ਲਿਆਉਂਦੇ ਆ 4 ਵਿਗੇ ਪਾਣੀ ਲਾਉਣਾ ਆਪਾਂ ਅੱਜ ਇੱਥੇ ਮੋਟਰਾਂ ਨਾਲ। ਉਧਰ ਆਪਣੀ ਕਣਕ ਖੜੀ ਹੈ ਵਧੀਆ, ਤੇ ਉਹਨੂੰ ਵੀ ਲਾਵਾਂਗੇ ਪਾਣੀ, ਹਜੇ ਠਹਿਰ ਕੇ ਲਾਵਾਂਗੇ ਉਹਨੂੰ 2 ਦਿਨ। ਤੇ ਆਪਾਂ ਬਾਹਰਲੇ ਪਾਸੇ ਰੱਖ ਦਈਏ ਨਾ, ਆਪਾਂ ਰੱਖਤੀ ਲਿਜਾ ਕੇ ਖਾਦ ਉੱਥੇ। ਤੇ ਹੁਣ ਆਪਾਂ ਚੱਲੇ ਆਂ ਘਰ ਨੂੰ। ਤੋ ਅੱਜ ਦਾ ਵਲੌਗ ਕਿਵੇਂ ਲੱਗਿਆ ਸਾਰਿਆਂ ਨੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤੇ ਡੇਲੀ ਵਲੌਗ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਅੱਗੇ ਵੀਡੀਓ ਨਾਲ, ਬਾਏ।